बहुत स्वागत है। सारे नु अरविंद कौर दी प्यार भरी सत श्री अकाल जी। थैंक यू वंस अगेन कि तुसी साडे कोल सवाल लैके आंदे हो, अपनी सिचुएशन शेयर करदे हो एंड फिर असी सारे नाल गल करके कोशिश करदे हां कि इस सिचुएशन विच की कीता जाए। कल मैं थोड़ा जिहा अनाउंस किया सी बॉडी इमेज बारे, बट आई हैव चेंज माई माइंड क्योंकि बहुत ब्रीफली ये दस्या सी एंड शायद इस तरह के टॉपिक नू जस्टिस ना हो सके। सो इस पिछे बड़ा जरूरी केस है जिहड़ा मैं आज पिक किया है। ਇਹ ਜਿਹੜੇ ਜਿਨ੍ਹਾਂ ਨੇ ਸਾਨੂੰ ਅਪਰੋਚ ਕੀਤਾ ਉਹ ਕਾਫੀ ਦੇਰ ਤੋਂ ਸਾਡੇ ਨਾਲ ਗੱਲ ਕਰ ਰਹੇ ਨੇ, ਔਰ ਕਾਫੀ ਦੇਰ ਮਤਲਬ 1.5 ਵੀਕ। ਪਰ ਆਈ ਥੋਟ ਕਿ ਇਹਨੂੰ ਹੋਰ ਡਿਲੇਅ ਨਹੀਂ ਕਰਨਾ ਚਾਹੀਦਾ, ਇਸ ਪਿੱਛੇ ਆਈ ਜਸਟ ਪਿਕ ਦਿਸ। ਸੋ ਇਹ ਵੀਰ, ਇਹਨਾਂ ਦੀ ਸਟੋਰੀ ਮੈਂ ਪਹਿਲੇ ਬਰੀਫਲੀ ਦੱਸ ਦਿੰਦੀ ਹਾਂ ਜਿਵੇਂ ਉਹਨਾਂ ਨੇ ਮੈਨੂੰ ਦੱਸੀ। ਉਹ ਕਹਿੰਦੇ ਨੇ ਕਿ ਮੈਨੂੰ ਪਲੀਜ਼ ਅਰਵਿੰਦ ਜੀ ਸਾਰੇ ਗੱਲਬਾਤ ਵਿਊਅਰਸ ਨੂੰ ਪੁੱਛੋ, ਮੈਨੂੰ ਹੈਲਪ ਚਾਹੀਦੀ ਹੈ। ਮੇਰੀ ਵਾਈਫ ਬਿਲਕੁਲ ਡਿਫਰੈਂਟ ਲੱਗਦੀ ਹੈ ਹੁਣ। ਲਾਈਕ ਕਿਸ ਤਰ੍ਹਾਂ ਵੀ ਡਿਫਰੈਂਟ ਕੀ ਲੱਗਦੀ ਹੈ, ਕੀ ਬਿਹੇਵੀਅਰ ਡਿਫਰੈਂਟ ਹੈ, ਕੀ ਹੈ? ਨਹੀਂ, ਫਿਰ ਆਪਣੀ ਸਟੋਰੀ ਦੱਸੀ ਉਹਨਾਂ ਨੇ ਕਿ ਮੈਂ ਉਹਨੂੰ 17 ਸਾਲ ਦੀ ਉਮਰ 'ਚ ਦੇਖਿਆ ਸੀ ਇੰਡੀਆ ਦੇ ਵਿੱਚ। 19 ਸਾਲ ਦੀ ਸੀ ਜਦੋਂ, ਹਾਲੇ 19 ਦੀ ਹੋਈ ਨਹੀਂ ਸੀ ਜਦੋਂ ਸਾਡਾ ਵਿਆਹ ਹੋ ਗਿਆ। ਮੈਨੂੰ ਬਹੁਤ ਅੱਛੀ ਲੱਗੀ ਸੀ, ਇਟ ਵਾਜ਼ ਲਵ ਐਟ ਫਸਟ ਸਾਈਟ, ਸੋ ਆਈ ਆਸਕਡ ਫੋਰ ਇਟ। ਸੋ ਬੜੀ ਦੂਰ, ਸਾਡੇ ਸ਼ਹਿਰ ਤੋਂ ਬੜੀ ਦੂਰ ਕਿਤੇ ਮੈਂ ਗਿਆ ਹੋਇਆ ਸੀ ਜਿੱਥੇ ਮੈਂ ਦੇਖੀ, ਐਂਡ ਬੜੀ ਇਨੋਸੈਂਟ ਜੀ, ਬੜੀ ਮਾਸੂਮ ਜੀ, ਯੂ ਨੋ ਸੀਗੀ। ਐਂਡ ਮੈਂ ਉਸ ਵੇਲੇ 2 ਸਾਲ ਵੱਡਾ, 21 ਸਾਲ ਦਾ ਸੀ, ਪਰ ਮੈਂ ਇਨਸਿਸਟ ਕੀਤਾ ਪੇਰੈਂਟਸ ਨੂੰ ਕਿ ਮੈਂ ਯੂ ਨੋ ਕਰਨੀ ਹੈ, ਵਿਆਹ ਹੁਣੇ ਕਰਨਾ। ਔਲਸੋ ਕਿ ਮੈਂ ਜੋਬ ਵਗੈਰਾ ਤਾਂ ਨਹੀਂ ਕੀਤੀ, ਪਰ ਮੈਂ ਜਲਦੀ ਹੀ ਕੁਛ ਬਿਜ਼ਨਸ, ਕੁਛ ਪੈਸਾ ਕਮਾਉਣਾ ਮੈਂ ਸ਼ੁਰੂ ਕਰਤਾ ਸੀ। ਸੋ ਵਿਆਹ ਹੋ ਗਿਆ। ਪੈਸਾ ਕਹਿੰਦੇ ਨੇ ਕਿ ਅਰਵਿੰਦ ਜੀ ਮੈਂ ਕਮਾਇਆ ਵੀ ਬਹੁਤ ਹੈ, ਪਰ ਇੰਨਾ ਕਮਾਇਆ ਨਹੀਂ ਜਿੰਨਾ ਗਵਾਇਆ। ਸੋ ਮੇਰੀ ਬੜੀ ਹਾਰਡ ਲੱਕ ਹੈ, ਹਮੇਸ਼ਾ ਯੂ ਨੋ ਕੋਈ ਨਾ ਕੋਈ ਐਸੀ ਚੀਜ਼ ਹੁੰਦੀ ਹੈ ਜਿਹੜਾ ਮੇਰਾ ਪੈਸਾ ਡੁੱਬ ਜਾਂਦਾ ਹੈ। ਸੋ ਰਾਈਟ ਨਾਓ ਜਿਸ ਇਸ਼ੂ ਨਾਲ, ਜਿਸ ਪ੍ਰੋਬਲਮ ਨੂੰ ਫੇਸ ਕਰ ਰਹੇ ਨੇ, ਉਹ ਕਹਿੰਦੇ ਨੇ ਕਿ ਬੜੀ ਡਿਫਰੈਂਟ ਜੀ, ਕਿ ਬਹੁਤ ਜ਼ਿਆਦਾ ਟਾਈਮ ਸਪੈਂਡ ਯੂ ਨੋ ਪਹਿਲੇ ਜ਼ਿੰਦਗੀ 'ਚ ਇੱਥੇ ਆ ਗਏ ਅਸੀਂ, ਫਿਰ ਥੋੜ੍ਹਾ ਮੈਂ ਬਹੁਤ ਸਾਰੇ ਡਿਫਰੈਂਟ ਵੈਂਚਰਸ ਵਿੱਚ ਹੱਥ ਪਾਇਆ ਜਿਹਦੇ 'ਚ ਕੋਈ ਇੱਥੇ ਸਕਸੈਸਫੁਲ ਨਹੀਂ ਹੋਇਆ। ਕਾਫੀ ਜਗ੍ਹਾ 'ਤੇ ਮਤਲਬ ਮੇਰਾ ਪੈਸਾ ਡੁੱਬ ਗਿਆ। ਸੋ ਮੈਂ ਬੜੇ ਚੇਂਜਸ ਕੀਤੇ ਹੈ ਕੰਮਾਂ ਦੇ ਵਿੱਚ। ਉਹਨੇ ਜੋਬ ਕੀਤੀ ਹੈ ਕੋਈ, ਹਮੇਸ਼ਾ ਵਿੱਚ ਵਿੱਚ ਗੈਪਸ ਦੇ ਨਾਲ, ਅੱਜ ਕੱਲ੍ਹ ਵੀ ਕਿਤੇ ਰਿਸੈਪਸ਼ਨ ਦੀ ਡਿਊਟੀ, ਰਿਸੈਪਸ਼ਨਿਸਟ ਡਿਊਟੀ ਕਰ ਰਹੀ ਹੈ। ਸਿੰਪਲ ਜੋਬ ਹੈ ਯੂ ਨੋ, ਪਰ ਜਿੰਨਾ ਵੀ ਟਾਈਮ ਬਚਦਾ ਹੈ, ਜਿੰਨਾ ਵੀ ਆਫਟਰ ਆਵਰਸ ਆਫ ਵੀਕਡੇਜ਼ ਵੀ ਹੁੰਦਾ, ਉਹ ਸਿਰਫ ਇਸ ਵੇਲੇ ਕਸੀਨੋ ਜਾਣਾ ਚਾਹੁੰਦੀ ਹੈ, ਸਿਰਫ ਗੈਂਬਲਿੰਗ ਕਰਨਾ ਚਾਹੁੰਦੀ ਹੈ, ਔਰ ਸਿਰਫ ਜਿਹੜੇ ਉਹ ਯੂ ਨੋ ਸਲੋਟ ਮਸ਼ੀਨਸ ਦੇ ਵਿੱਚ ਨਹੀਂ, ਉਹ ਡਿਫਰੈਂਟ ਉਹਦੇ ਵਿੱਚ ਪੈਸੇ ਹੈ ਨਹੀਂ ਹੈ, ਉਹ ਉੱਥੇ ਜਾਂਦੀ ਹੈ। ਸੋ ਦੈਨ ਯੂ ਨੋ ਕਿ ਹੁਣ ਪਹਿਲੇ ਤਾਂ ਚਲੋ ਫਰੈਂਡਸ ਦੀ ਵਾਈਫਸ ਜਾਂ ਕਿਸੇ ਨਾਲ, ਗਰਲਸ ਨਾਲ, ਵਿਮੈਨ ਫਰੈਂਡਸ ਨਾਲ ਚਲੀ ਜਾਂਦੀ ਸੀ। ਹੁਣ ਜਿੱਥੇ ਕੰਮ ਕਰਦੀਆਂ ਕੋਈ ਵੀ ਗੋਰੀਆਂ ਕਿਸੇ ਨੂੰ ਵੀ ਮਤਲਬ ਤਿਆਰ ਕਰ ਲੈਂਦੀ ਹੈ ਨਾਲ, ਇਕੱਲੀ ਨਹੀਂ ਜਾਂਦੀ, ਬਟ ਕੋਈ ਨਾ ਕੋਈ ਐਸਾ ਪ੍ਰੋਗਰਾਮ ਬਣਾ ਲੈਂਦੀ ਹੈ ਜਿੱਥੇ ਯੂ ਨੋ ਸ਼ੀ ਕੈਨ ਗੈਂਬਲ ਕਸੀਨੋਜ਼। ਕੋਈ ਵੀ ਅਸੀਂ ਫੈਮਿਲੀ, ਅਸੀਂ 2 ਬੱਚੇ ਹੈ ਸਾਡੇ, ਵੱਡੇ ਹੋ ਗਏ ਹੈ ਦੋਨੋਂ, ਬੜੇ ਆਪਣੇ ਆਪਣੇ ਇੰਡੀਪੈਂਡੈਂਟ ਹੈਗੇ ਹੈ, ਆਪਣਾ ਛੋਟਾ ਮੋਟਾ ਜੋ ਵੀ ਕੰਮ ਕਰਦੇ ਨੇ ਆਪਣਾ ਕਮਾਉਂਦੇ ਨੇ, ਬਟ ਚਾਰੋਂ ਦੇ ਚਾਰੋਂ ਅਸੀਂ ਬੜਾ ਪਲਾਨ ਕਰਦੇ ਹਾਂ ਕਿ ਕੋਈ ਫੈਮਿਲੀ ਵਕੇਸ਼ਨ ਕਰੀਏ, ਕੁਛ ਕਰੀਏ, ਬਟ ਹਰ ਵੇਲੇ ਇੱਕ ਜਗ੍ਹਾ 'ਤੇ ਆ ਕੇ ਰੁਕ ਜਾਂਦੀ ਹੈ ਕਿ ਉੱਥੇ ਕਸੀਨੋ ਨਹੀਂ ਹੈ ਅਤੇ ਮੇਰਾ ਦਿਲ ਨਹੀਂ ਲੱਗਦਾ। ਸੋ ਜਿੱਥੇ ਕਸੀਨੋ ਹੋਏ ਉੱਥੇ ਹੀ ਸਿਰਫ ਵਕੇਸ਼ਨ ਅਸੀਂ ਕਰ ਸਕਦੇ ਹਾਂ। ਸਾਰੀ ਜਿਸ ਤਰ੍ਹਾਂ ਦੀ ਸਟੋਰੀ ਦੱਸ ਰਹੇ ਨੇ ਆਪਣਾ, ਕਿ ਸੋਸ਼ਲ ਸਰਕਲ ਉਹਨਾਂ ਦਾ ਬਹੁਤ ਹਾਈ ਅਪਸ ਨਾਲ ਰਿਹਾ, ਜਿਨ੍ਹਾਂ ਕੋਲ ਬਹੁਤ ਪੈਸਾ ਹੈ। ਕਹਿੰਦੇ ਨੇ ਕਿਸੇ ਨੂੰ ਮਤਲਬ ਸਾਡਾ ਰਹਿਣ ਸਹਿਣ ਕਾਫੀ ਇਸ ਤਰ੍ਹਾਂ ਹੈਗਾ ਕਿ ਕਿਸੇ ਨੂੰ ਪਤਾ ਨਹੀਂ ਲੱਗਿਆ ਕਦੀ ਕਿ ਸਾਡੇ ਕੋਲ ਪੈਸਾ ਨਹੀਂ ਹੈ, ਪਰ ਅਸੀਂ ਬਹੁਤ ਇੰਜੋਏ ਕਰਦੇ ਹਾਂ, ਅਸੀਂ ਫਨ ਲਵਿੰਗ ਹਾਂ, ਪਾਰਟੀ ਪੀਪਲ ਹਾਂ। ਬਟ ਹੁਣ ਮੈਨੂੰ ਫਿਕਰ ਜਿਹਾ ਪੈ ਗਿਆ ਕਿ ਇਹ ਬਹੁਤ ਹੀ ਡਿਫਰੈਂਟ, ਸ਼ੀ ਇਜ਼ ਹਾਰਡਲੀ ਐਟ ਹੋਮ, ਸ਼ੀ ਵਾਜ਼ ਸੋ ਕੇਅਰਿੰਗ, ਸ਼ੀ ਵਾਜ਼ ਸੋ ਥੋਟਫੁੱਲ ਆਲਵੇਜ਼। ਹੁਣ ਉਹਨੂੰ ਹੋਰ ਕੋਈ ਫਿਕਰ ਨਹੀਂ ਕਿਸੇ ਦਾ, ਬੱਚੇ ਵੀ ਹੁਣ ਕੰਸਰਨ ਨੇ, ਗਿਲਾ ਕਰਦੇ ਨੇ ਵੀ ਮਦਰ ਦਾ ਕੋਈ ਫੋਨ ਨਹੀਂ, ਕੁਛ ਨਹੀਂ, ਕੋਈ ਪੁੱਛ ਨਹੀਂ ਰਹੇ। ਬਟ ਉਹ ਸਿਰਫ ਉਹਨਾਂ ਦੀ ਜਿਹੜੀ ਧੁਨ ਮੈਂ ਹੁਣ ਦੇਖੀ ਹੈ ਕਿ ਉਹ ਸਿਰਫ ਕਸੀਨੋ ਜਾਣਾ ਚਾਹੁੰਦੇ ਆ। ਕੀ ਕਹਿੰਦੇ ਹੋ ਇਹਨਾਂ ਨੂੰ, ਕੀ ਯੂ ਨੋ ਹੋ ਰਿਹਾ, ਔਰ ਕੀ ਇਹ ਵੀ ਪੁੱਛ ਰਹੇ ਨੇ ਕਿ ਇਹ ਹੁਣ ਕੀ ਕਰਨ?
ਹਲੇ ਉਹ ਇਕੱਲੇ ਨਹੀਂ ਜਾਂਦੇ ਕਿਤੇ, ਮਤਲਬ ਇਹਨਾਂ ਦੀ ਵਾਈਫ ਕੋਸ਼ਿਸ਼ ਕਰਦੇ ਨੇ ਕੋਈ ਨਾ ਕੋਈ ਸਾਥ ਹੋਰ, ਪਰ ਲੱਗਦਾ ਇੰਝ ਹੈ ਕਿ ਬਹੁਤ ਜ਼ਿਆਦਾ ਉਹਨਾਂ ਦਾ ਧਿਆਨ ਗੈਂਬਲਿੰਗ ਵੱਲ ਹੈ, ਜਿਹੜਾ ਕਿ ਅਸੀਂ ਪਹਿਲੇ ਵੀ ਇਸ ਸ਼ੋਅ 'ਚ ਡਿਸਕਸ ਕਰ ਚੁੱਕੇ ਹਾਂ ਕਿ ਗੈਂਬਲਿੰਗ ਇੱਕ ਅਡਿਕਸ਼ਨ ਦੇ ਵਾਕਣ ਹੈ। ਇਟਸ ਲਾਈਕ ਅਗਰ ਇੱਕ ਵਾਰੀ ਉਹ ਜਿਸ ਤਰ੍ਹਾਂ ਹੋਰ ਵੀ ਉਹਨਾਂ ਨੇ ਜਿਵੇਂ ਦੱਸਿਆ ਕਿ ਸ਼ੁਰੂਆਤ ਕੀਤੀ ਅਤੇ ਉਹ ਕੀ ਹੋਇਆ, ਉਹ ਵਿਨ ਕਰ ਗਏ ਅਤੇ ਫਿਰ ਉਹਨਾਂ ਨੂੰ ਉੱਥੇ ਧਿਆਨ ਜ਼ਿਆਦਾ ਆ ਗਿਆ, ਔਰ ਸਾਡੇ ਕੋਲ ਹਮੇਸ਼ਾ ਪੈਸੇ ਇੰਝ ਹੁੰਦਾ ਸੀ ਬਸ ਇੰਨੇ ਕੁ ਪੈਸੇ ਹੋਰ ਆ ਜਾਣ ਨਾ ਫਿਰ ਅਸੀਂ ਇਹ ਕਰ ਲਾਂਗੇ। ਸੋ ਹਸਬੈਂਡ ਦੀਆਂ ਆਪਣੀਆਂ ਵੀ ਜਿਹੜੀਆਂ ਤਰੀਕਾ ਹੈਗਾ ਉਹ ਬਹੁਤ ਰਿਸਕ ਟੇਕਿੰਗ ਹਾਈ ਹੈ ਕਿ ਯੂਨੋ ਪੈਸਾ ਲਗਾਤਾ ਆਪਣਾ ਹੈ ਜਾਂ ਨਹੀਂ ਹੈ, ਕਿਤੋਂ ਚੁੱਕਿਆ ਅਤੇ ਲਗਾਤਾ, ਔਰ ਫਿਰ ਉਹ ਦੇ ਸਕੇ ਨਹੀਂ ਦੇ ਸਕੇ, ਫਿਰ ਇਹੀ ਸੋਚਣਾ ਕਿ ਬਈ ਬਸ ਆ ਜਾਏ ਨਾ ਇਹ ਵਾਲਾ ਪੈਸਾ ਅਤੇ ਬਸ ਫਿਰ ਮੈਂ ਸਾਰਾ ਕਲੀਅਰ ਹੋ ਜਾਏਗਾ। ਸੋ ਉਸ ਇੰਟੈਂਸ਼ਨ ਦੇ ਨਾਲ ਜਦੋਂ ਪੈਸਾ ਕਮਾਉਂਦੇ ਹੈ, ਜਾਂ ਅਸੀਂ ਯੂਨੋ ਪ੍ਰੀਵੀਅਸਲੀ ਵੀ ਗੱਲ ਕੀਤੀ ਹੈ ਕਿ ਉਹ ਬੜੇ ਚਾਂਸਿਸ ਉਹ ਹੈ ਕਿ ਤੁਸੀਂ ਇੱਕ ਹੁੱਕਅਪ ਹੋ ਜਾਂਦੇ ਹੋ, ਇਸ ਤਰ੍ਹਾਂ ਦੀ ਗੇਮ ਹੈ। ਸੋ ਪਲੀਜ਼ ਇਹਨਾਂ ਨੂੰ ਦੱਸੋ ਕਿ ਇਸ ਵੇਲੇ ਕੀ ਕਰਨ, ਕੀ ਤਰੀਕੇ ਵਰਤ ਸਕਦੇ ਨੇ ਟੂ ਗੈਟ ਅ ਬੈਲੈਂਸ ਇਨ ਦੇ ਫੈਮਲੀ ਅਗੇਨ। ਬਈ ਠੀਕ ਹੈ ਹੁਣ ਕਹਿੰਦੇ ਮੇਰੇ 'ਚ ਬੜੀ ਮੈਚਿਓਰਟੀ ਆ ਗਈ ਹੈ, ਮੈਂ ਪਹਿਲੇ 20 ਸਾਲ ਬਥੇਰਾ ਯੂਨੋ ਜੰਪ ਅਰਾਊਂਡ ਕੀਤਾ ਹੈ, ਕੰਮਾਂ 'ਚ ਵੀ ਪੈਸਿਆਂ 'ਚ ਵੀ, ਐਂਡ ਯੂਨੋ ਐਂਬੀਸ਼ੀਅਸ ਬੜਾ ਸੀ ਮੈਂ, ਪਰ ਹੁਣ ਮੈਂ ਥੋੜ੍ਹਾ ਜਿਹਾ ਠਹਿਰ ਗਿਆ, ਮੈਚਿਓਰ ਹੋ ਗਿਆ ਕਿ ਬਸ ਜੋ ਇੱਕ ਕੰਮ ਕਰ ਰਿਹਾ ਭਾਵੇਂ ਬਹੁਤ ਜ਼ਿਆਦਾ ਪੈਸਾ ਉਹਦੇ 'ਚ ਨਹੀਂ ਹੈ, ਪਰ ਮੈਨੂੰ ਲੱਗਦਾ ਹੈ ਕਿ ਇਟ ਇਜ਼ ਗੁੱਡ, ਬਿਕੋਜ਼ ਮੈਨੂੰ ਐਂ ਲੱਗ ਰਿਹਾ ਕਿ ਜੋ ਮੇਰੇ ਕੋਲ ਹੈਗਾ ਸੀ, ਮੇਰੀ ਬਹੁਤ ਕੇਅਰਿੰਗ ਵਾਈਫ, ਆਈ ਐਮ ਲੂਜ਼ਿੰਗ ਹਰ। ਸੋ ਆਈ ਐਮ ਰੀਅਲੀ ਯੂਨੋ ਇਟਸ ਟਾਈਮ ਟੂ ਸੈਟਲ ਡਾਊਨ, ਬਟ ਹਾਊ ਡੂ ਆਈ ਡੂ ਦਿਸ, ਕਿਉਂਕਿ ਉਹਨਾਂ ਦਾ ਧਿਆਨ ਸਾਰਾ ਗੈਂਬਲਿੰਗ ਵਾਲਾ। ਜ਼ਰੂਰ ਕਾਲ ਕਰਕੇ ਦੱਸੋ ਕੀ ਕਹਿੰਦੇ ਹੋ, ਇਹਨਾਂ ਨੂੰ ਕੋਈ ਐਕਸਪੀਰੀਅੰਸ ਹੋਏ, ਕੋਈ ਸ਼ੇਅਰ ਕਰੋ, ਐਂਡ ਯੂਨੋ ਕੋਈ ਵੀ ਐਸੀ ਚੀਜ਼, ਕੋਈ ਵੀ ਕੰਪਲਸਿਵ ਬਿਹੇਵੀਅਰ, ਅਡਿਕਸ਼ਨਸ ਜਿਹੜੀ ਇੱਕ ਚੀਜ਼, ਉਹ ਬੜੇ ਸਾਰੇ ਉਹਦੇ ਸਿਮਟਮਸ ਹੈ, ਅਸੀਂ ਪਹਿਚਾਣਦੇ ਨਹੀਂ ਉਹਨਾਂ ਨੂੰ, ਪਰ ਚਲੋ ਗੁੱਡ ਕਿ ਇਹਨਾਂ ਨੇ ਹੁਣ ਉਸ ਚੀਜ਼ ਨੂੰ ਥੋੜ੍ਹਾ ਪਹਿਚਾਣਿਆ ਹੈ ਔਰ ਉਹ ਸੋਚ ਰਹੇ ਹੈ ਉਸ ਬਾਰੇ ਔਰ ਕੁਛ ਕਰਨ ਨੂੰ ਤਿਆਰ ਨੇ। ਆਈ ਥਿੰਕ ਦੈਟਸ ਅ ਪੋਜ਼ਿਟਿਵ ਸਾਈਨ। ਸੋ ਅਸੀਂ ਸਾਰੇ ਰਲ ਕੇ ਇਹਨਾਂ ਨੂੰ ਜ਼ਰੂਰ ਸੁਜੈਸਟ ਕਰੀਏ ਕਿ ਇਸ ਵੇਲੇ ਟੂ ਬ੍ਰਿੰਗ ਬੈਕ ਨੋਰਮਲਸੀ ਇਨ ਦੇਅਰ ਰਿਲੇਸ਼ਨਸ਼ਿਪ, ਫੈਮਿਲੀ ਕੀ ਕਰ ਸਕਦੇ ਨੇ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ, ਤੁਸੀਂ ਆਪਣੀ ਗੱਲ ਸੋਚ ਕੇ ਰੱਖੋ ਔਰ ਜ਼ਰੂਰ ਕਾਲ ਕਰੋ।